थोड़ा उच्ची तरह से فاتحة بسم الله الرحمن الرحيم الحمد لله رب العالمين الرحمن الرحيم مالك يوم الدين إياك نعبد وإياك نستعين اهدنا الصراط المستقيم غير المغضوب عليهم ولا الضالين بسم الله الرحمن الرحيم اللهم صل على محمد وعلى محمد مہربانی کر تھوڑا جا اچھی کر دے مجمع دے حساب نال چلا لے معصوم دی آمد و سلامتی واسطے بھی صلوات بابا جی بیماراں دی شفا واسطے بھی صلوات سارے مل کے دعا ہے خالق و مالک تساں تمام مومنین دا اس پاک ہوڑی تے ٹرایا منظور و مقبول فرمائے بانیاں دی صفے ماتم وچھائی خرچہ خراجات معصوم اپنے دربار چ منظور و مقبول فرمائے جس جس نیت نال اس دربار چ جیڑا جیڑا آئے بادشاہ بہتر جان دے پیشوا ویسی ویسی نیت نال ہر کسی نے مراد چا دے پروگرام اپنی مرضی تے مجلس پڑھن دا لیکن آندے ہم بہو سارے بھائیاں ایک جملے دا حکم دیتے زوار صاحب بیٹھے اور آکھیا نے کہ دیر پہلے میں مضمون سنیا کہ وہ سنا وقت بھی ضائع نہیں کرنا حق بھی کسی کا نہیں کھانا اسے حق نو روندے پے ہاں کوئی مقابلہ نہیں کسی نہ کسی پارٹی نہ کوئی تعلق نہیں امام حسین دی پارٹی نہ بہت زیادہ تعلق ہے مولا اے ہوئی رکھے بابا نزاکت شاہ بادشاہ مولا اینا دی زندگی کرے بابا سید مدہ حسین شاہ بادشاہ اینا دا سایہ ساڑھے سارتے سلامت رکھے شون دا پچھے چھوڑے ایک صلوات تو پڑھو سارے مل کے باہر آگے ایک صلوات اور پڑھو تاکہ دیو رستہ دیو ایک صلوات اور پڑھنا سارے میں ماشاءاللہ یہ بسم اللہ نعرہ تکبیر اللہ اکبر
बात शुरू पे करना जो हुक्म मिले है जवाब साहब खरायत बंदे लिखना आते अलवी ने बड़ी थोड़ी मिले आ खरायत अकबर दा बाबा लिखदा बंदे नहीं लिख कोशिश करया कर वसीला उन्हां दा तलाश करया कर जेड़े आखरत तक तेरे काम आ जान आबाद रहो बच्चों की जिंदगी हुण सदा जियो जवानी नसीब हो सवा लख नबी दा इम्तिहान बड़ा औखा होया नाराज ना होना अद्धा मजमून छोड़ के अद्धे चो गल शुरू पे करना थोड़ी जी एक वाक्य दी तमीद जहन च ना बहावा फिर इसका लुत्फ ना सी इस वास्ते अद्धी बात छोड़ के अद्धी शुरू पे करना क्योंकि अजीम हस्तियां पढ़न वालियां मैं तो फकीर जहा बंदा आजादारा दियाँ और मातमिया दियाँ और मौला दे मदा खाना जेड़े मौला दे मदा खान उन्हां दियाँ जुतियां च भी कितने ना आ गया कहानी बन जाएगी अपने अकीदे दा अपने ईमान दा औखे इम्तिहान इन्हां तमाम नबियां दे विचों जेड़ा हुक्म दिता ने बस स्कूल तो गल शुरू पे करना एक बड़ा साबिर नबी गुजरिया जिन्ना सबर दी हद कीती लेकिन मुक गई सदा जी चा जवानी नसीब हो मेहनती जी बंदा मेहनत तेरे को जरूर मंगनी वल्ला तुहाडे आखण ते मैं ए जुमला शुरू किया वरना मेरा प्रोग्राम अपनी मर्जी ते आई अयूब अलैहिस्सलाम एक किबला बड़ा रईस नबी होया इतनिया क जमीन इस नबी दियाँ आए इतने क बागात आने इस नबी दे के उस इलाके च वसन वाला हर बंदा नबी दी रैयत आई नबी दियाँ जमीन ते कम करदा ऐसिया बातें भी सुनिया कर लगी कहानी च न लगा रहा कर हाँ जाकिर वो वड्डा नहीं होंदा जिहदा बंद चोखा लग जाए जाकिर चंगा और वड्डा और ओ कबूल होंदे जिंदे कम जाकिरां आले होंदे हाँ हाँ बोलो ना बोलो कोई सेहत फर्क नहीं जदों मैं मुल्तान नहीं सी आंदा मैं उदों भी जाकिर ही सां कुछ भी ना होवे कख भी ना होवे इमाम दा जाकिर बेनमाज नहीं होना चाहिए जे काबिल इस बात नहीं तो ना बोल जे है तो फिर बोल पाओ इमाम दा जाकिर बद किरदार नहीं होना चाहिए इमाम दा जाकिर तलंगा नहीं होना चाहिए इमाम दा जाकिर परहेजगार होना चाहिए कोई धीया च बहा के टुर जाए तो पता लगे पुत्र नहीं किसी दी धी बैठी है फिर इमाम दा जाकिर है ना बोलो तो तुहाडा अपना मुकद्दर है जेना जिदन बोलना है उदन बोल लेना जेना जिक्र ते बोलना है वह मेरे नाल गल करना इस जिक्र नूं मैं तय ना बना जेना दी कमाई हुई जेना दा खर्च होया उन्हां नूं पता है कितना का खर्च होया अल्लाह अकबर शायद के किसी दिल में उतर जाए मेरी बात
ਜਿਹੜਾ ਕਿਸੇ ਤੇ ਹਿੱਟ ਕਰੇ, ਜਿਹੜਾ ਕਿਸੇ ਤੇ ਅਟੈਕ ਕਰੇ, ਉਸ ਤੇ ਅੱਲਾ ਦੀ ਲਾਨਤ, ਬੰਦਿਆਂ ਦੀ ਨਾ। ਆਪਣੀ ਕਬਰ ਦੀ ਰਾਹ ਸਿੱਧੀ ਪਿਆ ਕਰਨਾ। ਦਰਸਿਆ ਆਲੇ ਮੁਹੰਮਦ ਹੈ, ਇੱਕ ਵਾਰੀ ਹਾਏ ਨਿਕਲ ਗਈ ਇਥੋਂ ਕਬੂਲ ਹੈ। ਵਾਸਤੇ ਤੇ ਨਾ ਕੱਢੀ, ਜ਼ਿਕਰ ਤੇ ਬੋਲੀ ਜਦੋਂ ਵੀ ਬੋਲੀ, ਜ਼ਿਕਰ ਤੇ ਰੋਈ ਜਦੋਂ ਵੀ ਰੋਈ, ਕਬੂਲ ਹੋ ਜਾਏਗੀ। ਜਾਂ ਫਿਰ ਆਖਣਾ ਛੱਡ ਕੇ ਮਾਸੂਮ ਨਹੀਂ ਆਉਂਦੇ। ਜੇ ਮਾਸੂਮ ਆਉਂਦੇ ਨੇ ਤਾਂ ਮਾਸੂਮ ਸਾਹਮਣੇ ਉਂਝ ਬੈਠਿਆ ਕਰ ਜਿਵੇਂ ਮਾਸੂਮ ਆਖਦੇ ਨੇ, ਤਾਂ ਕਿ ਤੇਰੀ ਕਬਰ ਦੀ ਰਾਤ ਚੰਗੀ ਹੋ ਜਾਏ। ਰਿਜ਼ਕ ਜੇ ਸਾਈਂ ਦਿੰਦੇ ਨੇ ਤਾਂ ਜਿੱਥੇ ਮੈਂ ਹਾਂ ਉੱਥੇ ਮੇਰਾ ਪਹੁੰਚ ਜਾਣਾ। ਆਬਾਦ ਸ਼ਾਦ ਰਹੋ, ਸਦਾ ਜੀਓ ਬੱਚਿਆਂ ਦੀ ਜ਼ਿੰਦਗੀ। ਉਹਨੇ ਬੜਾ ਮਾਲ ਆ ਇਸ ਨਬੀ ਦਾ, ਕਮ ਅਜ਼ ਕਮ ਕਿਬਲਾ 500 ਬੰਦਾ ਇਸ ਨਬੀ ਦੀਆਂ ਦੁੰਬੀਆਂ ਬੱਕਰੀਆਂ ਚਰਾਵਣ ਵਾਲਾ। ਤੁਹਾਡਾ ਭਲਾ ਹੋਵੇ, ਹਜ਼ਾਰਾਂ ਸਾਲਾਂ ਮੈਂ ਬੱਲਾ ਤੁਹਾਡੇ ਆਖਣ ਤੇ ਸਤਰ ਮੈਂ ਸ਼ੁਰੂ ਕੀਤੀ। ਅੱਲਾਹੁ ਅਕਬਰ। ਇਸ ਦੇ ਬਾਵਜੂਦ ਵੀ ਮਜਲਿਸ ਭੁੱਲ ਗਈਆਂ, ਜੁਮਲਾ ਨਾ ਭੁੱਲੀ। ਨਬੀ ਇਬਾਦਤ ਗੁਜ਼ਾਰ ਕਿਤਨਾ ਕਹਾ, ਤੇਰੇ ਦੋ ਮੇਰੇ ਸਜਦਿਆਂ ਦਾ ਖੁਦਾ ਭੁੱਖਾ ਨਹੀਂ ਬੈਠਾ, ਕਤਨ ਨਹੀਂ। ਬੋਲੇ ਤਦ ਵੀ, ਨਾ ਬੋਲੇ ਤਦ ਵੀ, ਆਲਮ ਦੀਨ ਤਸ਼ਰੀਫ ਫਰਮਾ ਬੈਠੇ ਨੇ, ਪੁੱਛ ਲਵਿਆ। ਬਾਬਾ ਸਰਕਾਰ ਬੈਠੇ ਨੇ, ਪੁੱਛ ਲਵਿਆ। ਐਸੇ ਨੇ ਜਿਹਨੇ ਜ਼ਿੰਦਗੀ ਰਕੂ 'ਚ ਗੁਜ਼ਾਰੀ, ਐਸੇ ਨੇ ਜਿਹਨੇ ਜ਼ਿੰਦਗੀ ਸਜਦੇ 'ਚ ਗੁਜ਼ਾਰੀ, ਖੁਦਾ ਨਾਜ਼ ਹੀ ਨਹੀਂ ਪੇ ਕਰਦਾ। ਕੈਸਾ ਇਬਾਦਤ ਗੁਜ਼ਾਰ ਹੈ ਜਿਹਨੇ ਜ਼ਿੰਦਗੀ ਸਜਦੇ 'ਚ ਗੁਜ਼ਾਰੀ, ਅੱਲਾ ਨਾਜ਼ ਹੀ ਨਹੀਂ ਪੇ ਕਰਦਾ। ਆਦਾ ਮੈਂ ਲੈ ਕੀ ਐਸਾ, ਮੇਰੇ ਦਾਨ ਹੀ ਤੇਰੇ 'ਤੇ ਬਹੁਤ ਜ਼ਿਆਦਾ। ਸ਼ੀਆ ਨੇ ਅਲੀ ਗਿਰੇਬਾਨ 'ਚ ਮੂੰਹ ਪਾਵੀ ਤਾਂ ਸੋਚੀ, ਜਿਹਨੇ ਜ਼ਿੰਦਗੀ ਸਜਦੇ 'ਚ ਗੁਜ਼ਾਰੀ, ਜਿਹੜਾ ਉਹਨਾਂ 'ਤੇ ਨਾਜ਼ ਨਹੀਂ ਪਿਆ ਕਰਦਾ, ਤੈਨੂੰ ਹਾਦੀ ਕੈਸੇ ਮਿਲੇ। ਜਿਹੜਾ ਮੁਰਸ਼ਦ ਅਲੀ ਸਜਦੇ 'ਚ ਸਰ ਰੱਖਦਾ ਹੈ, ਉਹ ਖਾਲਕ ਮਲਾਇਕਾ ਨੂੰ ਆਦਾ, ਸਰ ਚਾ ਕੇ ਦੇਖੋ, ਮੈਂ ਉਹ ਖੁਦਾ ਹਾਂ ਜਿਹਦਾ ਸਜਦਾ ਅਲੀ ਵੀ ਕਰਦਾ। ਜਵਾਨੀ ਨਸੀਬ ਹੋਵੇ ਤੁਹਾਡੀ, ਅੱਲਾ ਇਬਾਦਤ ਕਬੂਲ ਫਰਮਾਏ। ਜਿਹੜੀ ਜ਼ਬਾਨ ਇਮਾਮ ਜ਼ਮਾਨਾ ਜ਼ਿੰਦਗੀ ਕਰੀ, ਮੈਂ ਬਿਸਮਿਲ੍ਲਾ ਕਰਾਂ ਚਾਹ, ਪੇਸ਼ਵਾ ਅਲੀ ਦਾ ਫਰਮਾਨ ਸੁਣਾਵਾਂ। ਜਾਕਰੀ, ਜਾਕਰੀ ਦਾ ਬਾਬਾ ਮੇਰੇ ਸਾਹਮਣੇ ਬੈਠੇ, ਝੂਠੇ ਤੇ ਲਾਨਤ ਖੁਦਾ ਦੀ। ਅਸਾਂ ਪਿਓ ਦੀ ਉਂਗਲ ਨੱਪ ਕੇ ਉਸ ਵੇਲੇ ਟੁਰਦੇ ਆਏ ਜਿਸ ਵੇਲੇ ਵਕਤ ਚੰਨ, ਬਾਪ ਦੀ ਉਂਗਲ ਨੱਪ ਕੇ ਉਸ ਵੇਲੇ ਟੁਰਦੇ ਆਣ ਜਿਹੜੇ ਵੇਲੇ ਚੁਣੀਆਂ ਪੜਦੇ ਹਨ ਸਾਡੇ। ਗਲਤ ਆਖਦਾ ਪਿਆ ਤਾਂ ਰੋਕਦੇ ਮੈਨੂੰ। ਪੇਸ਼ਵਾ ਅਲੀ ਅਲੈਹਿ ਸਲਾਮ ਫਰਮਾਉਂਦੇ ਨੇ, ਤੁਹਾਡੀ ਨਜ਼ਰ ਜੁਮਲਾ ਪਿਆ ਕਰਦਾ, ਹਾਂ ਤੁਹਾਡੀ ਔਲਾਦ ਜੁਮਲਾ ਤੁਹਾਡੀ ਨਜ਼ਰ ਪਿਆ ਕਰਦਾ। ਪੇਸ਼ਵਾ ਅਲੀ ਅਲੈਹਿ ਸਲਾਮ ਫਰਮਾਉਂਦੇ ਨੇ, ਬੰਦਾ ਖੁਦਾ ਸ਼ੈਤਾਨ ਨੂੰ ਵੀ ਬੁਰਾ ਆਖੇ ਲੱਗਿਆ, ਪਹਿਲੇ ਆਪਣੇ ਗਿਰੇਬਾਨ 'ਚ ਮੂੰਹ ਪਾ ਕੇ ਸੋਚ ਸਮਝ ਫਿਰ ਆਖੀ। ਸ਼ੈਤਾਨ ਜੈਸੇ ਬੁਰੇ ਨੂੰ ਵੀ ਬੁਰਾ ਆਖੇ ਲੱਗਿਆ, ਪਹਿਲੇ ਸੋਚ ਲੈ, ਹੋ ਸਕਦਾ ਹੈ ਤਨਹਾਈ 'ਚ ਤੂੰ ਉਹਦਾ ਸੱਜਣ ਬਣਿਆ ਬੈਠਾ ਹੋ। ਜਵਾਨੀ ਨਸੀਬ ਹੋਵੇ, ਅੱਲਾ ਤੇਰੀ ਇਬਾਦਤ ਕਬੂਲ ਕਰੇ। ਜਿਹੜਾ ਦੀ ਨਹੀਂ ਹਿੱਲੀ ਖੁਦਾ ਉਹਨਾਂ ਦੀ ਹਲਾਦ ਹੈ। ਪੇਸ਼ਵਾ ਫਰਮਾਉਂਦੇ ਨੇ, ਮੱਤਾਂ ਤਨਹਾਈ 'ਚ ਤੂੰ ਸੱਜਣ ਹੋਵੇਂ, ਲੋਕਾਂ ਦੇ ਸਾਹਮਣੇ ਆਖੇ ਬੰਦ ਕਰ ਦਿਆ ਟੀਵੀ, ਬਾਹਰ ਹੋਵੇਂ ਤੇ ਆਪ ਲਾ ਕੇ ਬੈਠਾ ਹੋਵੇ। ਪੇਸ਼ਵਾ ਅਲੀ ਦਾ ਬਣ ਕੇ ਤਾਂ ਵੇਖ, ਕਹਾਣੀ ਫਿਰ ਬਣਨੀ ਹੈ। ਇਤਨਾ ਇਬਾਦਤ ਗੁਜ਼ਾਰਾ ਅੱਲਾ ਦਾ ਨਬੀ, ਅਨਾਜ ਪੱਕਿਆ, ਅਨਾਜ ਰੱਯਤ ਦਰਵਾਜ਼ੇ 'ਤੇ ਆਣ ਕੇ ਆਖਿਆ, ਬਾਦਸ਼ਾਹ ਤੇਰਾ ਅਨਾਜ ਪੱਕ ਗਏ, ਆਓ ਵੰਡ ਕਰੀਏ। ਨਬੀ ਫਰਮਾਵੇ, ਨਾ ਤੁਸੀਂ ਮੇਰੇ ਨਾਲ ਜ਼ਿਆਦਤੀ ਕੀਤੀ। ਮੁਲਤਾਨ ਵਾਲਿਓ, ਤੁਹਾਡੇ ਨਜ਼ਰ ਇੱਕ ਜੁਮਲਾ ਕਰਨ ਲੱਗਾ, ਬੜੇ ਪੁਰਾਣੇ ਜੇ ਆਜ਼ਾਦਾਰ ਬੈਠੇ, ਜ਼ਿਆਦਤੀ ਕੀਤੀ। ਨਬੀ ਫਰਮਾਵੇ, ਨਾ ਤੁਸੀਂ ਨਾ ਆਵੋ, ਹਾ ਜਿਸ ਦਿੱਤਾ ਉਹ ਵਿਹਦਾ ਖਲੋਤਾ, ਵੰਡ ਕਰ ਦੇਵਣੀ ਹੈ। ਅਗਰ ਨਾ ਆਵੋ ਹਾ, ਕਾਸ਼ ਮੇਰਾ ਇਹ ਵੀ ਟਾਈਮ ਜਿਹੜਾ ਗੱਲਾਂ 'ਚ ਗੁਜ਼ਰਿਆ ਹੈ ਉਹਦੀ ਇਬਾਦਤ 'ਚ ਗੁਜ਼ਰ ਜਾਂਦਾ। ਹਾਏ ਵਾ ਮੇਰੇ ਅੱਲਾ,
فرمائے او میرے اللہ، جوانی نصیب ہو گئے، میری مجلس پوری ہو گئی، میں بسم اللہ کروں کاش یہ بھی ٹائم عبادت سے گزر گیا۔ ایک دن ملائکہ بیٹھ کے آپس وچ گلاں پہ کر دیا، اپنے بندے نو بے نیاز دیتا ہی اتنا کچھ، وہ دی عبادت نہ کرے تے ہور کے کرے۔ خالق فرمایا یہ گل نہیں، واقعی اپنے بندے نو بہت کچھ دیتے، لیکن آئیو میری عبادت اس واسطے نہیں کرتا جو میں بہت کچھ دیتی بیٹھا، وہ میری عبادت کرتا ہے لے کے عبادت ہی میں ہاں۔ ہزارہ سلام ان جڑے بول دے پے بھلا ہو بیچا، بے نیاز یقین ہے ویکھنا چاہتے ہیں، قریب آ گیا۔ فرمایا کنج ویکھ دیو، رئیسی چ تیرے بندے دی عبادت بڑی ویکھی، تند کپڑے ہوئے، مسلح ہوئے، نبی ہوئے، اتنی عبادت کرے ایسا صابر سڑے سائیں، جوانی نصیب ہوئے۔ فرمایا ویکھنا چاہتے ہو، آؤ بھی کھاوا۔ بے نیاز اپنے بندے دا امتحان شروع کیتا، ایڈی جلدی مضمون میں کڈائی جان دے پڑھیا ہی نہیں، لیکن وقت ختم کرن لگا، حصہ مل گیا، دو اتھرو آ جان، وہ جتنا مال آئی تعداد تن پہلے دس گیا، دو دن اچ نبی دا سارا مر گیا، ریت آ کے دروازے چ رنی، نبی فرمایا خیر ہے، بادشاہ سمجھ نہیں آئی تیرا سارا مال مر گیا۔ نبی فرمایا میں بھی تہاڈے نال بیٹھ کے وین کردا اگر اے مال میرا ہوندا، میں بسم اللہ کرا چاہ، میں سلاکے دے دل مجمع چ پڑھدا پیا، میں بھی وین کردا، جی بسم اللہ، میں بھی روندا، جوانی ماں جے میرا ہوندا، جس دتا ہاں اس ایک دن اپنا واپس نہ لونا، میں شکریہ ادا پیا کرنا اس بے نیاز دا، ممنون ہاں اس دے دتے ہوئے مال چ میں خیانت نہیں کیتی۔ آئے ہائے، امتحان دا پرچا تیز ہویا، وہ جتنی زمیناں جتنے ماغات ہن، کوئی شولے اگ دے زمین چ نکلے، کوئی شولے آسمان تو، نبی دی ہر شاید جل کے راک، پڑھنا سوکھا تیرا سننا سوکھا، زبر صاحب ہر شاید جل کے راک، ایک دانہ اناج دا نہیں بچیا، ریت آ کے بابا نزا کا شاہ جی دروازے چ رنی، نبی فرمایا خیر ہے، خیر کوئی نہیں، حد مک گئی بادشاہ، کوئی شے نہیں بچی، ایک دانہ اناج تک دا نہیں بچیا، ہر شے ختم ہو گئی، نبی سجدے چ جھنیا، مجلس بھول جائیے جملہ نہ بھولی، سجدے چ جھنیا، اور جھن کے نبی ایک جملہ آکھیا، بے نیاز اج تک تائیں اپنے بندے نو جو کچھ دتا میں اس دا بھی شکریہ ادا کرنا، اج اپنا سارا واپس لے آئی، میں اس دا بھی شکریہ ادا کرنا۔ میری مجلس ہی پوری ہو گئی، اللہ تہاڈی عبادت قبول فرماؤ، جوانی نصیب ہوے چھا، میں بسم اللہ کراں، بچیاں دی زندگی ہونے، جی بسم اللہ کراں، اے سارا واپس لے، اس دا بھی شکریہ ادا۔ ملائکہ آکھے واقعی صابر ہے، فرمایا گل نہ چھیڑنی، چھیڑی نے آؤ اگے بھی کھاواں۔ اللہ اکبر، کچھ مرخین 12 پوتر لکھ دین، کچھ اس تو بھی زیادہ، بہرحال جتنے بھی ہیں، اتنا امتحان دا پرچا تیز ہویا، ایک پتر نو نبی دفنا آندا ہے، دوسرے دا میت نبی دے سامنے پیا ہوندا ہے، واہ واہ، تے بھی ہائے تو صدقے جوانی نصیب ہوے چا،
ਤੁਹਾਡਾ ਭਲਾ ਹੋਣੇ ਮੈਂ ਬਿਸਮਿਲ੍ਲਾ ਕਰਾਂ ਸੀ। ਪੰਜ ਜਾਂ ਸੱਤ ਮਿੰਟ ਹੋਰ ਪੜ੍ਹੇ, ਸਾਰੇ ਸਰਦਾਰ ਬੈਠੇ, ਅੱਲਾਹੁ ਅਕਬਰ, ਜਵਾਨੀ ਨਸੀਬ ਹੋਵੇ। ਔਖੀ ਬਾਤ 'ਤੇ ਇੱਕ ਨੂੰ ਜੀ ਬਿਸਮਿਲ੍ਲਾ ਕਰਾਂ, ਲੱਖ ਵਾਰੀ ਆਖਾਂ, ਮੌਲਾ ਤੇਰਾ ਟੁਰਾਇਆ ਕਬੂਲ ਫਰਮਾ। ਇੱਕ ਨੂੰ ਦਫਨਾਉਣ ਦੇ, ਦੂਜੇ ਦਾ ਮਈਅਤ ਨਬੀ ਦੇ ਸਾਹਮਣੇ। ਅੱਲਾਹੁ ਅਕਬਰ। ਫਿਰ ਨਬੀ ਖੁਦ ਬਿਮਾਰ, ਜਿਹੜੇ ਕੋਈ ਚਾਰ ਪੈਸੇ ਇਲਾਜ ਤੇ ਖਤਮ, ਤੰਦ ਕੱਪੜੇ, ਮੁਸੱਲਾ ਤੇ ਨਬੀ, ਮੁਸੱਲੇ ਤੇ ਨਬੀ ਆ ਬੈਠੇ, ਮਿਹਨਤ ਪ੍ਰਸਤ ਲੋਕ ਬੈਠੇ ਹੋ। ਫਰਮਾਇਆ ਬੇਨਿਆਜ਼ ਜੋ ਕੁਛ ਦਿੱਤਾ ਹੈ ਇਹਨਾਂ ਦੇ ਵਿੱਚੋਂ, ਇਹ ਪੁੱਤਰਾਂ ਵਾਲਾ ਮਾਲ ਬੜਾ ਕੀਮਤੀ ਆਈ, ਬੜਾ ਵਕਤ ਮੇਰਾ ਗੁਜ਼ਰਦਾ ਹਾ ਇਹਨਾਂ ਦੀ ਦੇਖਭਾਲ, ਇਹਨਾਂ ਦੇ ਪਿਆਰ ਮੁਹੱਬਤ ਦੇ ਵਿੱਚ ਤੁਹਾਡਾ ਸ਼ੁਕਰੀਆ ਅਦਾ ਪਿਆ ਕਰਨਾ। ਮੇਰਾ ਇਹ ਵੀ ਵਕਤ ਬਚਾਇਆ ਹੀ, ਹੁਣ ਤੁਸਾਂ ਉਸੋ ਮੈਂ ਹੋ ਸਾਂ ਤਾਂ ਤੇਰੀ ਇਬਾਦਤ ਹੋ ਸੀ। ਹਜ਼ਾਰਾਂ ਸਲਾਮ ਇਨਮੇ ਬਿਸਮਿਲ੍ਲਾ ਕਰਾਂ ਚਾ, ਜਵਾਨੀ ਨਸੀਬ ਹੋਵੇ, ਅੱਲਾ ਤੇਰੀ ਇਬਾਦਤ ਕਬੂਲ ਫਰਮਾਵੇ ਚਾ। ਮੈਂ ਬਿਸਮਿਲ੍ਲਾ ਕਰਾਂ ਚਾ, ਅੱਲਾਹੁ ਅਕਬਰ। ਚਾਰ ਬੀਵੀਆਂ ਨਬੀ ਦੀਆਂ ਇਕੱਠੀਆਂ ਹੋ ਕੇ ਨਬੀ ਦੇ ਕੋਲ, ਬਾਦਸ਼ਾਹ ਤੇਰਾ ਸਾਡਾ ਗੁਜ਼ਾਰਾ ਨਹੀਂ ਆਉਂਦਾ, ਅਲੈਦਗੀ ਚਾਹੁੰਦੀਆਂ। ਨਬੀ ਫਰਮਾਇਆ ਸੱਜਣ ਆਉਂਦੇ ਨੇ ਵਸਦੇ ਆਉਂਦੇ, ਉਜੜਾਂ ਦਾ ਕੌਣ ਆਉਂਦਾ ਹੈ, ਜਾ ਸਕਦੀਆਂ ਉਹ ਤ੍ਰੈ ਤੁਰੀਆਂ, ਚੌਥੀ ਨੂੰ ਨਬੀ ਸਦਾਇਆ, ਫਰਮਾਇਆ ਬੀਵੀ ਇਹਨਾਂ ਤੇ ਨਾਰਾਜ਼ ਆ, ਤੇਰੇ ਤੇ ਰਾਜ਼ੀ ਆ। ਤੈ ਮੈਨੂੰ ਆਖਿਆ ਨਹੀਂ, ਮੇਰਾ ਔਖਾ ਜਿਹਾ ਵਕਤ ਹੈ, ਜਾ ਤੂੰ ਵੀ ਤੁਰ ਜਾ, ਤੇਰੇ ਤੇ ਮੈਂ ਰਾਜ਼ੀ ਆ। ਹੱਥ ਜੋੜ ਕੇ ਆਦੀਆਂ ਬਾਦਸ਼ਾਹ ਜਿਹੜੀਆਂ ਤੁਰ ਗਈਆਂ, ਉਹ ਹੋਰ ਹਨ ਮੈਂ ਹੋਰ ਹਾਂ। ਵਾਹ ਬਈ, ਮੈਂ ਬਿਸਮਿਲ੍ਲਾ ਕਰਾਂ ਚਾ, ਮੈਂ ਬਿਸਮਿਲ੍ਲਾ ਕਰਾਂ ਚਾ। ਹੁਕਮ ਦਿੱਤਾ ਤਾਂ ਸਰ ਚਾਵਣਾ ਜ਼ਰਾ, ਉਹ ਹੋਰ ਹਨ ਮੈਂ ਹੋਰ ਹਾਂ। ਮੈਂ ਨਬੀ ਦੇ ਖਾਨਦਾਨ ਦੇ ਵਿੱਚੋਂ ਹਾਂ, ਮੈਂ ਯੂਸਫ ਨਬੀ ਦੀ ਪੋਤਰੀ ਹਾਂ। ਆਪਣੇ ਤੋਂ ਜੁਦਾ ਨਾ ਕਰਾਏ ਸੀ, ਮੈਂ ਨਾ ਕਰੇ ਸਾਂ। ਸਾਰੀ ਰਾਤ ਵੀ ਬੋਲੇ ਤਾਂ ਇਸ ਜੁਮਲੇ ਦਾ ਮੁੱਲ ਦੇ ਹੀ ਨਹੀਂ ਸਕਦਾ। ਬੀਬੀ ਫਰਮਾਇਆ ਆਪਣੇ ਤੋਂ ਜੁਦਾ ਨਾ ਕਰਾਏ, ਜਿਹੜਾ ਡੋਲੀ ਉੱਠੀ ਆਈ, ਮੇਰੇ ਪਿਓ ਮੇਰੇ ਨਾਲ ਇੱਕੋ ਗੱਲ ਕੀਤੀ ਆਈ ਟੁਰਦੇ ਵੇਲੇ। ਫਰਮਾਇਆ ਬੇਟਾ ਯਾਦ ਰੱਖੀ, ਨਬੀ ਜਿਹੜੀ ਹਾਲਤ 'ਚ ਵੀ ਹੋਵੇ ਉਹ ਨਬੀ ਹੁੰਦਾ ਹੈ, ਨਬੀ ਜਿਹੜੀ ਹਾਲਤ 'ਚ ਵੀ ਹੋਵੇ ਉਹ ਨਬੀ ਆਉਂਦਾ ਹੈ। ਆਪਣੇ ਤੋਂ ਜੁਦਾ ਨਾ ਕਰਾਏ ਸੀ, ਮੈਂ ਨਾ ਕਰੇ ਸੀ। ਅੱਲਾਹ ਨਬੀ ਫਰਮਾਇਆ ਬੀਵੀ ਅਗਰ ਫਿਰ ਨਹੀਂ ਵਹਿੰਦੀ, ਮੈਂ ਸ਼ੋਰ ਹੋਣ ਦੇ ਨਾਤੇ ਤੈਨੂੰ ਹੁਕਮ ਪਿਆ ਦੇਣਾ, ਜਿਹੜੀਆਂ ਤੇਰੀਆਂ ਕਨੀਜ਼ਾਂ ਤੇਰੇ ਦਰਵਾਜ਼ੇ 'ਤੇ ਆ ਕੇ ਬਾਹਰ ਹੀ ਡੇਂਦੀਆਂ, ਜਾਂ ਫਿਰ ਰਹੇ ਕੁਛ ਨਹੀਂ ਗਿਆ, ਉਹਨਾਂ ਦੇ ਦਰਵਾਜ਼ੇ 'ਤੇ ਮਜ਼ਦੂਰੀ ਮੰਗ। ਗੱਲ ਮੈਂ ਖਤਮ ਕਰਾਇਆ, ਧੀਆਂ ਲਿਆਓ। ਵਾਹ ਵਾਹ, ਭਲਾ ਹੋਵੇ। ਕਨੀਜ਼ਾਂ ਦੇ ਬੂਹੇ 'ਤੇ ਬੀਬੀ ਆਣ ਕੇ ਆਖਿਆ, ਮਾਈਆਂ ਜਿਹੜੇ ਘਰ ਦੇ ਕੰਮ ਆਖੋ ਮੈਂ ਕਰਦੇ ਸਾਂ। ਬੀਬੀ ਫਰਮਾਇਆ ਇਹਦੀ ਅਗਰ ਉਜਰਤ ਪੈਸੇ ਨਾ ਦੇਂਦੀਆਂ ਨਾ ਦਿੱਤੀ ਕਰੋ, ਹਰ ਬੰਦੇ ਦੇ ਮਿਜ਼ਾਜ ਦੀ ਮਜਲਿਸ ਨਹੀਂ ਜਿਹੜੀ ਪੜਦਾ ਪਿਆ, ਅਗਰ ਉਜਰਤ ਨਹੀਂ ਦੇ ਸਕਦੀਆਂ ਨਾ ਦਿੱਤੀ ਕਰੋ, ਮਿਹਰਬਾਨੀ ਕਰਨਾ ਕੰਮ ਕਰਕੇ ਜਿਹੜਾ ਘਰ ਵੰਜਾ ਮੈਨੂੰ ਦੋ ਰੋਟੀਆਂ ਦੇ ਦਿੱਤੀ ਕਰੋ। ਮੈਂ ਬਿਸਮਿਲ੍ਲਾ ਕਰਾਂ, ਗੁਨਾਹਾਂ ਦੀ ਮਾਫ਼ੀ ਮੰਗ ਲਿਆ, ਜਦੀ ਅੱਖ ਨਹੀਂ ਵਸਦੀ ਪਈ ਇਸ ਘਰ ਦੇ ਵਿੱਚ। ਮੈਂ ਬਿਸਮਿਲ੍ਲਾ ਕਰਾਂ, ਮੈਂ ਕੁਰਾਨ ਤੁਹਾਡੇ ਸਾਹਮਣੇ ਪਿਆ ਪੜਦਾ, ਚੰਦ ਦਿਹਾੜੇ ਸਿਲਸਿਲਾ ਚੱਲਿਆ, ਜਵਾਨੀ ਨਸੀਬ ਹੋਵੇ। ਆਖਿਰ ਉਹਨਾਂ ਦੇ ਮਰਦਾਂ ਨੂੰ ਪਤਾ ਲੱਗਾ, ਉਹਨਾਂ ਪੁੱਛਿਆ, ਅਸੀਂ ਸੁਣਿਆ ਅਯੂਬ ਨਬੀ ਦੀ ਬੀਵੀ ਸਾਡੇ ਘਰ ਕੰਮ ਜੀ ਕਰਦੀ, ਕੱਲ੍ਹ ਤੋਂ ਨਾ ਆਵੇ, ਕਿਉਂ? ਰੋਟੀਆਂ ਦੋ ਬੰਦਾ ਫਕੀਰ ਨੂੰ ਨਹੀਂ ਦਿੰਦਾ। ਫਰਮਾਇਆ ਨਹੀਂ, ਇਹਨੂੰ ਬਿਮਾਰੀ ਬੜੀ ਔਖੀ ਲੱਗੀ, ਇਹ ਨਬੀ ਦੇ ਕੋਲ ਰਹਿੰਦੀ ਹੈ, ਮਤੋਂ ਜਰਾ ਸੀਮ ਸਾਡੇ ਘਰਾਂ ਤੱਕ ਪਹੁੰਚਣ, ਰਈਅਤ ਨਬੀ ਦੇ ਮੁਤੱਲਕ ਆਖ ਰਹੀ, ਕੱਲ੍ਹ ਤੋਂ ਨਾ ਆਵੇ,
ਜਿਹੜੇ ਦਰਵਾਜ਼ੇ ਤੇ ਬਜ਼ੁਰਗੋ ਸਵੇਰੇ ਨਬੀ ਦੀ ਬੀਵੀ ਪਹੁੰਚੀ, ਮਸਤੂਰਾਂ ਵੇਖ ਕੇ ਬੂਹੇ ਬੰਦ ਕਰ ਲਏ। ਬੀਬੀ ਆਖਿਆ ਮਾਈਆਂ ਕੋਈ ਮੇਰਾ ਕਸੂਰ ਦੱਸੋ। ਨਬੀ ਵੀ ਨਾ ਆਵੇ ਘਰ, ਸਾਡੇ ਘਰ ਝਗੜੇ ਬਣਦੇ। ਸ਼ਾਮੀ ਨਬੀ ਦੀ ਬੀਵੀ ਘਰ, ਨਬੀ ਪੁੱਛਿਆ ਬੀਵੀ ਕੁਝ ਮਿਲਿਆ ਨਹੀਂ? ਵੇ ਬਾਦਸ਼ਾਹ, ਇਮਤਿਹਾਨ ਦੇ ਪਰਚੇ ਬੜੇ ਤੇਜ਼ ਹੋ ਗਏ, ਅੱਜ ਤੇ ਮੇਰੀਆਂ ਕਨੀਜ਼ਾਂ ਵੇਖ ਕੇ ਬੂਹੇ ਬੰਦ ਕਰ ਲਏ। ਫਰਮਾਇਆ ਉਹ ਜਾਣੇ ਜਿਵੇਂ ਉਹ ਰਾਜ਼ੀ, ਉਂਝ ਅਸਾਂ ਰਾਜ਼ੀ। ਰਾਤ ਚੰਦ ਰਈਸ ਦੱਕੁਲ ਬਾਬ ਕੌਣ ਫਲਾਂ ਫਲਾਂ ਕਿਵੇਂ ਆਇਓ, ਇਹ ਸ਼ਹਿਰ ਛੋੜ ਦੇ। ਨਬੀ ਫਰਮਾਇਆ ਜਿਹੜੇ ਪੁੱਤਰ ਸਹਾਰਾ ਦਿੰਦੇ ਹਨ ਸਾਰੇ ਮਰ ਗਏ। ਇਤਨੀ ਇਜਾਜ਼ਤ ਦਿਓ, ਇੱਕ ਰਾਤ ਗੁਜ਼ਾਰਨ ਦਿਓ, ਦਿਓ ਚੜ੍ਹਸੀ ਤੁਸੀਂ ਆਸੋ, ਮੈਂ ਟੁਰ ਵੈਸਾਂ। ਅਤੇ ਹੁਣੇ ਟੁਰ ਨਹੀਂ ਤਾਂ ਗੁਸਤਾਖੀ ਕਰੇ ਸਾਂ। ਨਬੀ ਫਰਮਾਇਆ ਬੀਵੀ ਇਨਸ਼ਾਅੱਲਾ ਕਿਸੇ ਦੀ ਰਈਅਤ ਨਾ ਫਿੱਟੇ, ਬੀਵੀ ਮੈਨੂੰ ਸਹਾਰਾ ਦੇ। ਮੁਲਤਾਨ ਵਾਲਿਓ ਬੀਵੀ ਸਹਾਰਾ ਦਿੱਤਾ, ਲੈ ਕੇ ਟੁਰ ਪਈ। ਜ਼ਵਾਰ ਸਾਹਿਬ ਇੱਕ ਕਦਮ ਨਬੀ ਚਾਹੀਦਾ ਹੈ, ਸੱਤ ਵਾਰੀ ਘਰ ਨੂੰ ਵੇਖਦਾ ਹੈ। ਬੀਬੀ ਪੁੱਛਦੀ ਹੈ ਵੇ ਬਾਦਸ਼ਾਹ ਟੁਰਦਾ ਕਿਉਂ ਨਹੀਂ, ਇੱਕ ਕਦਮ ਚਾਹੀਦਾ ਹੈ ਤੇ ਸੱਤ ਵਾਰੀ ਵੇਖਣਾ ਹੈ। ਫਰਮਾਇਆ ਬੀਵੀ ਇੱਥੇ ਮੈਂ ਵਸਦਾ ਰਿਹਾ, ਇਹ ਜਾ ਮੈਨੂੰ ਬੜੀ ਚੰਗੀ ਲੱਗਦੀ ਹੈ। ਸਦਕ ਵੰਜਾ ਹੁਸੈਨ ਤੇਰੀਆਂ ਭੈਣਾਂ ਤੋਂ, ਜਿਹੜੀ ਅੱਧ ਰਾਤ ਵੇਲੇ ਆਦੀ ਆਈ ਨਾਨਾ ਦੀਨ ਬਚ ਪੈ, ਮੈਂ ਟੁਰੀ ਵੈਂਦੀ ਆ। ਮੈਂ ਬਿਸਮਿਲ੍ਲਾ ਕਰਾਂ, ਜ਼ਵਾਰ ਸਾਜਦ ਮੌਲਾ ਹੁਸੈਨ ਤੇਰੀ ਜ਼ਿੰਦਗੀ ਕਰੇ, ਮੈਂ ਬਿਸਮਿਲ੍ਲਾ ਕਰਾਂ। ਚਾ ਇਮਾਮ ਜ਼ਮਾਨਾ ਤੁਹਾਡਾ ਟੁਰ ਆਇਆ ਕਬੂਲ ਫਰਮਾਏ, ਮੈਂ ਬਿਸਮਿਲ੍ਲਾ ਕਰਾਂ ਜੀ। ਹੱਥ ਨਾ ਜੋੜ, ਵਕਤ ਨਹੀਂ, ਬਸ ਇੱਕ ਵੈਣ ਕਰਨ ਲੱਗਾ, ਰੰਜ ਨਾ ਹੋਵੇ। ਸੱਤ ਅੱਠ ਮੀਲ ਦੂਰ ਸ਼ਹਿਰ ਤੋਂ ਬਾਹਰ ਖਜੂਰ ਦੇ ਪੱਤਰਾਂ ਦੀ ਇੱਕ ਝੌਂਪੜੀ ਆਈ ਕਿਬਲਾ। ਇਹ ਮਾਲ ਚਰਾਵਣ ਵਾਲੇ ਇਹਨਾਂ ਨੇ ਬਣਾਈ ਹੋਈ ਆਈ, ਝੱਟ ਦੁਪਹਿਰੇ ਆਣ ਕੇ ਬਾਂਧਦੇ ਹਨ ਉੱਥੇ ਜਿਹੜੀ ਕੋਈ ਸ਼ਾਇ ਖਾਵਣ ਪੀਵਣ ਦੀ। ਰਾਤ ਉੱਥੇ ਗੁਜ਼ਾਰੀ। ਬਾਬਾ ਹਬੀਬ ਸ਼ਾਹ ਜੀ ਦਿਉਂ ਚੜਿਆ, ਬੀਬੀ ਪੁੱਛਿਆ ਵੇ ਬਾਦਸ਼ਾਹ ਇੱਥੇ ਤੇ ਮਜ਼ਦੂਰੀ ਕੋਈ ਨਹੀਂ ਦਿੰਦਾ, ਮੈਨੂੰ ਦੱਸ ਹੁਣ ਮੈਂ ਕਿੱਦੇ ਵੰਜਾਂ। ਪਰ ਮੈਂ ਬੀਵੀ ਉਹ ਚਾਰ ਰਾਹ ਉਸ ਰਸਤੇ ਤੇ ਜਾ ਕੇ ਬੈਠ ਜਾ। ਬਾਦਸ਼ਾਹ ਕਿਉਂ ਬੈਠਾ? ਫਰਮਾਇਆ ਉੱਥੋਂ ਤਾਜਰ ਲੋਕ ਲੰਘਦੇ, ਤੇਰੀਆਂ ਧੀਆਂ ਦੇ ਪਰਦੇ ਹੋਣੇ, ਤਜਾਰਤ ਦਾ ਮਾਲ ਵੇਚਣ, ਵੇਚ ਕੇ ਵਾਪਸ। ਬੀਵੀ ਜਿਹੜੇ ਵੇਲੇ ਕੋਈ ਕਾਫਿਲਾ ਲੰਘੀ, ਭੀਕ ਮੰਗੀ, ਮੈਂ ਪੜ ਗਿਆ ਤਾਂ ਹਾਏ ਕਰ ਛੋੜੀ। ਅੱਲਾ ਜਾਣਦਾ ਹੈ ਫਟਿਆ ਹੋਇਆ ਬੁਰਕਾ, ਪੈਰੀ ਨਾ ਲਾਇਨ ਕੋਈ ਨਹੀਂ। ਬੀਬੀ ਉਸਾਈ ਰਸਤੇ ਤੇ ਆ ਬੈਠੀ, ਇੱਕ ਕਾਫਿਲਾ ਲੰਘਿਆ। ਸੱਤ ਮਰਤਬਾ ਬੀਬੀ ਕੋਸ਼ਿਸ਼ ਕੀਤੀ, ਸਵਾਲ ਕਰਾਂ ਆਵਾਜ਼ ਬਾਹਰ ਨਿਕਲਦਾ ਹੀ ਨਹੀਂ ਪਿਆ। ਜੇ ਸ਼ਰੀਫ ਜ਼ਾਦੀ ਕਦੇ ਕਿਸੇ ਤੇ ਸਵਾਲ ਨਾ ਕੀਤਾ ਹੋਵੇ, ਪਤਾ ਉਸ ਸ਼ਰੀਫ ਜ਼ਾਦੀ ਨੂੰ ਆਉਂਦੇ। ਆਖਰ ਕਾਫਿਲਾ ਸਾਲਾਰ ਕਰੀਬ ਆਇਆ, ਬੀਬੀ ਕੰਬਦੇ ਹੋਏ ਹੱਥ ਬੁਰਕੇ ਚ ਬਾਹਰ ਕੱਢੇ। ਫਰਮਾਇਆ ਕਾਫਿਲੇ ਵਾਲਿਓ ਤੁਹਾਡੇ ਨਬੀ ਦੀ ਬੀਵੀਆਂ। ਨਬੀ ਫਾਕੇ ਚ ਬੈਠਾ ਹੈ, ਆਪਣੇ ਅੱਲਾ ਦੇ ਨਾਂ ਤੇ ਕੋਈ ਸ਼ਾਇ ਮੈਨੂੰ ਦਿਓ, ਮੈਂ ਨਬੀ ਨੂੰ ਆਈ ਦੇਵਾਂ। ਇਹ ਬੋਲ ਕੇ ਆਦਾ ਕਿਹੜੇ ਨਬੀ ਦੀ ਬੀਵੀ ਹੈ? ਬੀਬੀ ਆਦੀ ਮੈਂ ਅਯੂਬ ਨਬੀ ਦੀ ਬੀਵੀ। ਆਦਾ ਉਹ ਤਾਂ ਯੂਸਫ ਨਬੀ ਦੀ ਪੋਤਰੀ ਆਈ। ਬੀਬੀ ਬੜੀ ਜਲਦੀ ਬੋਲੀ, ਮੈਂ ਉਹ ਹਾਂ। ਜਲਦੀ ਇਸ ਵਾਸਤੇ ਬੋਲੀ ਹੈ, ਮਤਾਂ ਬੰਦਾ ਮੇਰੇ ਬਾਬੇ ਨੂੰ ਜਾਣਦਾ ਹੋਵੇ, ਮੈਨੂੰ ਕੋਈ ਸ਼ਹਿ ਦੇਵੇ। ਨਬੀ ਫਾਕੇ 'ਚ ਬੈਠਾ ਹੈ, ਬਿਸਮਿਲ੍ਲਾ ਕਰਾਂ, ਨੀਤੀ ਬੈਠਾ ਤਾਂ ਕਜ਼ਾ ਨਾ ਹੋ ਸੀ। ਬੀਬੀ ਬੜੀ ਜਲਦੀ ਬੋਲੀ, ਮੈਂ ਉਹ ਹਾਂ। ਆਦੇ ਫਿਰ ਮੰਗ ਨਹੀਂ, ਅਸੀਂ ਸੁਣਿਆ ਹੈ ਯੂਸਫ ਨਬੀ ਅਤੇ ਯੂਸਫ ਨਬੀ ਦੇ ਖਾਨਦਾਨ ਦੇ ਵਾਲ ਬੜੇ ਸੋਹਣੇ ਆਏ, ਸੁਨਹਿਰੀ ਤੇ ਗੁੰਡਾਲੇ ਵਾਲ ਆਏ। ਅਗਰ ਯੂਸਫ ਨਬੀ ਦੀ ਪੋਤਰੀ ਏ, ਮੰਗ ਨਹੀਂ, ਮੈਨੂੰ ਸਿਰ ਦੇ ਵਾਲ ਵਿਖਾ ਤੇ ਆ, ਕਿਹੜੀ ਸ਼ਹਿ ਦੀ ਲੋੜ। ਬਿਸਮਿਲ੍ਲਾ ਬਿਸਮਿਲ੍ਲਾ ਬਿਸਮਿਲ੍ਲਾ, ਜਿਹੜੇ ਇਬਾਦਤ ਚ ਰੋਵਣਾ ਸਮਝਦੇ ਹੋ, ਮੈਂ ਬਿਸਮਿਲ੍ਲਾ ਕਰਾਂ, ਮੈਂ ਬਿਸਮਿਲ੍ਲਾ। ਜਵਾਨੀ ਨਸੀਬ ਹੋਵੇ, ਵੈਣ ਦੋ ਹੀ ਕਰਨੇ, ਜਵਾਨੀ ਨਸੀਬ। ਅਜੀਬ ਬਾਬਾ, ਹੱਥ ਨਾ ਜੋੜ, ਬੱਚਿਆਂ ਦੀ ਜ਼ਿੰਦਗੀ ਉਹਨੇ ਜੀ। ਮੇਰਾ ਸਰਦਾਰ, ਮੈਂ ਬਿਸਮਿਲ੍ਲਾ ਕਰਾਂ, ਬਲਾ ਉਹਨੇ ਤੁਹਾਡਾ ਜੀ, ਬਿਸਮਿਲ੍ਲਾ ਕਰਾਂ।
ਇਮਾਮੇ ਜ਼ਮਾਨਾ ਕਿਸੇ ਗਮ ਵਿੱਚ ਨਾ ਰਵਾਈ। ਫਰਮਾਇਆ ਸਿਰ ਦੀਵਾਲ ਵਿਖਾ, ਮੰਗ ਕਿਹੜੀ ਸ਼ਾਇ ਦੀ ਲੋੜ ਏ, ਮੈਂ ਤੈਨੂੰ ਦੇਵਾ। ਮਾਤਮ ਕਰਨਾ ਹੀ ਤਮਾਈ ਦਾ ਦੇਖੀ, ਉਸ ਵੇਲੇ ਬੀਬੀ ਤੜਪ ਕੇ ਉੱਠੀ ਏ, ਹੱਥ ਜੋੜ ਕੇ ਆਦੀ ਮੈਂ ਸ਼ਰੀਫ ਜ਼ਾਦੀਆਂ। ਉਹ ਸ਼ਰੀਫ ਸ਼ਰੀਫਾਂ ਤੇ ਜੇ ਸਵਾਲ ਨਹੀਂ ਕਰੇਂਦੇ, ਅਸਾਂ ਉਜੜ ਗਿਆ ਏ। ਗੱਲ ਮੈਂ ਨਬੀ ਨੂੰ ਪੁੱਛੀ ਹੋਈ ਕੋਈ ਨਹੀਂ, ਮੈਨੂੰ ਜਿਤਨਾ ਨਬੀ ਹੁਕਮ ਕੀਤਾ ਹੈ ਮੈਂ ਉਤਨਾ ਕਰਦੀ ਪਈ ਹਾਂ। ਅਗਰ ਜ਼ਰੂਰੀ ਸਿਰ ਦੇ ਵਾਲ ਵੇਖਣੇ ਨਾ, ਉਹ ਸਾਹਮਣੀ ਝੌਂਪੜੀ 'ਚ ਨਬੀ ਬੈਠਾ। ਪੁੱਛੀਆਂ ਵਾ, ਅਗਰ ਇਜਾਜ਼ਤ ਮਿਲ ਗਈ ਫਿਰ ਥੋੜ੍ਹਾ ਜਿਹਾ ਸਿਰ ਆ ਵਖੇ ਸਾਂ। ਮਾਤਮ ਦੀ ਤਿਆਰੀ ਕਰੀ, ਨਬੀ ਦੇ ਪੈਰਾਂ ਵਾਲੇ ਪਾਸੇ ਆ ਬੈਠ। ਨਬੀ ਪੁੱਛਿਆ, ਬੀਵੀ ਕੁਝ ਮਿਲਿਆ? ਫਰਮਾਇਆ, ਨਹੀਂ ਵੇ ਬਾਦਸ਼ਾਹ, ਇਮਤਿਹਾਨ ਦੇ ਪਰਚੇ ਬੜੇ ਤੇਜ਼ ਹੋ ਗਏ। ਇੱਕ ਕਾਫਿਲਾ ਲੰਘਿਆ ਏ, ਮੈਂ ਸਵਾਲ ਕੀਤਾ, ਉਹਨਾਂ ਪੁੱਛਿਆ ਕਿਹੜੇ ਨਬੀ ਦੀ ਬੀਵੀ? ਮੈਂ ਦੱਸਿਆ, ਉਹਨਾਂ ਆਖਿਆ ਉਹ ਤੇ ਯੂਸਫ ਨਬੀ ਦੀ ਪੋਤਰੀ। ਮੈਂ ਦੱਸਿਆ, ਉਹਨਾਂ ਆਖਿਆ ਯੂਸਫ ਨਬੀ ਤੇ ਉਹਦੇ ਖਾਨਦਾਨ ਦੇ ਵਾਲ ਬੜੇ ਸੋਹਣੇ ਆ, ਸੁਨਹਿਰੀ ਤੇ ਗੁੰਡਾਲੇ ਵਾਲ ਹਨ, ਸਿਰ ਦੇ ਵਾਲ ਵਿਖਾ ਤੇ ਮੰਗ ਕਿਹੜੀ ਸ਼ਾਇ ਦੀ ਲੋੜ? ਬਾਦਸ਼ਾਹ ਪੁੱਛਣਾ ਹੀ ਆਖੇ ਤੇ ਸਿਰ ਦੇ ਵਾਲ ਵਿਖਾਵਾਂ? ਉਸ ਵੇਲੇ ਨਬੀ ਤੜਪ ਕੇ ਉੱਠਿਆ, ਅਸਮਾਨ ਦਰਵੇ ਕੇ ਆਦਾ ਆਪਣਾ ਇਮਤਿਹਾਨ ਬੰਦ ਕਰ ਲਏ। ਮੈਂ ਬਿਸਮਿਲਲਾ ਕਰਾ, ਮੈਂ ਬਿਸਮਿਲਲਾ ਕਰਾ, ਮੈਂ ਬਿਸਮਿਲਲਾ ਕਰਾ। ਜਵਾਨੀ ਮਾੜੇ ਅਕਬਰ ਦਾ ਬਾਬਾ ਕਿਸੇ ਗਮ ਚ ਨਾ ਰਵਾਈ, ਮੈਂ ਬਿਸਮਿਲਲਾ ਕਰਾ ਜੀ। ਫਿਰ ਆਨਾ ਫਰਮਾਇਆ, ਬੇਨਿਆਜ਼ ਆਪਣਾ ਇਮਤਿਹਾਨ ਬੰਦ ਕਰ ਲਾਇਆ। ਪੁੱਤਰ ਮਰ ਗਏ, ਚੁੱਪ ਰਿਹਾ। ਬੀਵੀ ਮਜ਼ਦੂਰੀ ਕਰਦੀ ਰਹੀ, ਚੁੱਪ ਰਹੀਆਂ। ਬਿਮਾਰੀ ਲੱਗ ਗਈ, ਚੁੱਪ ਰਹੀਆਂ। ਹੁਣ ਮੇਰੇ ਨਾਮੂਸ ਦਾ ਮਸਲਾ ਏ, ਬਰਦਾਸ਼ਤ ਨਹੀਂ ਆਉਂਦਾ ਕੋਈ ਗੈਰ ਮਹਰਮ ਮਰਦ ਮੇਰੀ ਸਿਰ ਦੇ ਵਾਲ ਵੇਖੇ। ਜ਼ਾਕਰੀ ਛੋੜੇ ਸਾਂ, ਅਗਰ ਮਾਤਮ ਨਾ ਕਰੇ। ਉਹ ਮੁਲਤਾਨ ਵਾਲਿਓ, ਗੱਲ ਕਰਨ ਦੀ ਦੇਰ ਆਈ। ਬੇਨਿਆਜ਼ ਦੀ ਅਕਲ ਆਈ, ਅਯੂਬ ਤੇਰੀ ਬੀਵੀ ਨੂੰ ਕਿਸੇ ਪੱਥਰ ਤੇ ਨਹੀਂ ਮਾਰੇ, ਤੇਰੀ ਬੀਵੀ ਦੇ ਸਿਰ ਤੋਂ ਕਿਸੇ ਚਾਦਰ ਤੇ ਨਹੀਂ ਲਹਾਈ। ਬਿਸਮਿਲਲਾ ਕਰਾ ਯਾ ਜ਼ਹਰਾ, ਯਾ ਜ਼ਹਰਾ, ਮੌਲਾ ਸਜਾ ਤੇਰਾ ਮਾਤਮ ਕਬੂਲ ਕਰ ਜੀ। ਜਵਾਨੀ ਨਸੀਬ ਹੋਵੇ ਤੇ ਖਰਾ ਤੇ ਬਿਸਮਿਲਲਾ, ਫਨ ਨਹੀਂ ਹੈ ਗਮ ਏ, ਮੈਂ ਬਿਸਮਿਲਲਾ ਕਰਾਂ ਮੇਰਾ ਸਰਦਾ। ਜਵਾਨੀ ਨਸੀਬ ਹੋਵੇ, ਆਖਰੀ ਗੱਲ ਹਿੱਸਾ ਮਿਲ ਗਿਆ, ਮੈਂ ਬਿਸਮਿਲਲਾ ਕਰਾਂ। ਅੱਲਾਹ ਅਕਬਰ, ਹਿੱਸਾ ਮਿਲ ਗਿਆ, ਖਰਾਇਤ ਮਿਲ ਗਈ, ਦੁਆ ਮਿਲ ਗਈ। ਆਖਰੀ ਬਾਤ ਪਿਆ ਕਰਨਾ, ਫਰਮਾਇਆ ਕਿਸੇ ਪੱਥਰ ਤੇ ਨਹੀਂ ਮਾਰੇ, ਕਿਸੇ ਤੇਰੀ ਬੀਵੀ ਦੇ ਸਿਰ ਤੋਂ ਚਾਦਰ ਤੇ ਨਹੀਂ ਲਹਾਈ। ਆਖਿਆ ਇਮਤਿਹਾਨ ਬੰਦ ਕਰ। ਫਰਮਾਇਆ ਬੇਨਿਆਜ਼, ਐਸਾ ਇਮਤਿਹਾਨ ਕਿਸੇ ਹੋਰ ਦਾ ਹੋ ਸੀ? ਫਰਮਾਇਆ ਇੱਕ ਦੇਨਾ ਸੀ ਇੱਕ ਸਾਬਰ, ਮੈਂ ਤੈਨੂੰ ਵਖੇ ਸਾਂ। ਜਿੰਦੀਆਂ ਬਹਿਣਾ ਦੇ ਵਾਲ ਸ਼ਰਾਬੀਆਂ ਦੀ ਭੀੜ ਚ ਖੁੱਲੇ ਹੋ ਸਨ, ਉਹ ਜਿੱਡਾ ਸਦਰ ਬਾਜ਼ਾਰ ਚਲੀ ਦੀ ਧੀ ਆਈ ਆਈ, 5 ਲੱਖ ਬਦਮਾਸ਼ ਦੀ ਭੀੜ ਆ। ਕੋਈ ਸੱਜਿਓ ਨੱਚਦਾ, ਕੋਈ ਕਮੀ ਨਾ ਖੱਬੇ ਨੱਚਦਾ, ਵਿਚਾਲੇ ਖੜ ਕੇ ਆਦੀ ਆਈ ਰਾਡਿਓ ਮਾਇਲੀ। ਨਬੀ ਜ਼ਾਕਰੀਨ, ਅਨਿਸੁ ਜ਼ਾਕਰੀਨ, ਮਲਕੁ ਜ਼ਾਕਰੀਨ, ਜਨਾਬ ਮਲਕ ਮੁਖਤਿਆਰ ਹੁਸੈਨ ਖੋਖਰ।